ਕੱਲ੍ਹ ਤੁਸੀਂ ਥੋੜ੍ਹਾ ਜਿਹਾ ਸਾਨੂੰ ਇੱਕ ਸੰਕੇਤ ਜਿਹਾ ਦਿੱਤਾ ਸੀਗਾ ਕਿ ਅਕਾਲੀ ਦਲ ਵਾਲੀ ਵੋਟ ਦੇ ਜਿਹੜੇ ਸੁਨੇਹੇ ਆ ਗਿੱਦੜਵਾ ਦੇ ਵਿੱਚ ਤਾਂ ਲੱਗ ਗਏ ਆ, ਪਰ ਹੋਰ ਪਾਸਿਓਂ ਵੀ ਜਿਹੜੀ ਕਹਿੰਦੇ ਵੋਟ ਹੈ ਜਿਹੜੀ ਅਕਾਲੀ ਦਲ ਵਾਲੀ ਹੈ ਉਹ ਭਾਜਪਾ ਵਾਲੇ ਪਾਸੇ ਨੂੰ ਥੋੜ੍ਹੇ ਜਿਹੇ ਵਹਿਮ 'ਚ ਪੈ ਗਈ ਆ। ਕਿਹੜੇ ਕਿਹੜੇ ਪਾਸਿਓਂ ਇਹ ਹੁਣ ਉੱਧਰ ਨੂੰ ਰੁਝਾਨ ਬਣਦਾ ਜਾ ਰਿਹਾ? ਨਹੀਂ ਦੇਖੋ ਵੀ, ਜੇ ਆਪਾਂ ਗੱਲ ਕਰੀਏ ਵੋਟ ਦੀ ਕਿ ਉਹ ਵਹਿਣ ਦੇ ਵਿੱਚ, ਇਹ ਤਾਂ ਹੁਣ ਵੋਟਾਂ ਵਾਲੇ ਦਿਨ ਜਾਂ ਨਤੀਜੇ ਦੱਸਣਗੇ ਨਾ ਕਿ ਕਿੱਧਰ ਨੂੰ ਜਾਂਦੀ ਹੈ। ਮੈਂ ਤਾਂ ਤੁਹਾਨੂੰ ਕੁਛ ਸੁਨੇਹਿਆਂ ਦਾ ਜ਼ਿਕਰ ਕਰ ਦਿੱਤਾ ਸੀ ਜੋ ਮੈਨੂੰ ਲੱਗੇ ਜੀ, ਅਤੇ ਜੋ ਉੱਥੇ ਲੱਗੇ ਗਿੱਦੜਵਾ ਵਿੱਚ। ਕੁਛ ਮੇਰੀ ਆਪਣੀ ਆਬਜ਼ਰਵੇਸ਼ਨ ਹੈ, ਉਧਰੋਂ ਕੱਲ ਕੰਤੇ ਦਾ ਵੀ ਜ਼ਿਕਰ ਆ ਰਿਹਾ ਸੀਗਾ ਜੀ ਕਿ ਕੰਤਾ ਆਜ਼ਾਦ ਉੱਠ ਸਕਦਾ। ਮੈਨੂੰ ਨਹੀਂ ਪਤਾ ਅੱਜ ਕੀ ਫੈਸਲਾ ਲਿਆ ਹੈ, ਮਤਲਬ ਕਿ ਬਰਨਾਲੇ ਵਾਲਿਆਂ ਨੇ, ਅਤੇ ਨਹੀਂ ਤਾਂ ਬਾਠ ਉੱਥੇ ਮੌਜੂਦ ਆ। ਪਰ ਕੱਲ ਵਿਜੇ ਰੂਪਾਨੀ ਜਿਹੜੇ ਗੁਜਰਾਤ ਦੇ ਸਾਬਕਾ ਚੀਫ ਮਿਨਿਸਟਰ ਨੇ ਜੀ ਜੀ, ਉਹ ਤੋਂ ਬਾਅਦ ਇਹੋ ਜਿਹੇ ਬੰਦਿਆਂ ਨੂੰ ਜਿਵੇਂ ਕਹਿ ਲਓ ਕਿ ਜਿਹੜੇ ਭਾਜਪਾ ਦੇ ਕੈਪਟਨ ਹੈ, ਕੈਪਟਨ ਟਾਈਪ ਦੇ ਨੇਤਾ ਜੀ, ਜਿਵੇਂ ਇੱਕ ਬੀਬੀ ਬੇਨ ਸੀਗੀ ਸਾਬਕਾ ਚੀਫ ਮਿਨਿਸਟਰ, ਗੁਜਰਾਤ 'ਚ ਬੜੇ ਚੀਫ ਮਿਨਿਸਟਰ ਮੋਦੀ ਸਾਹਿਬ ਤੋਂ ਬਾਅਦ ਉਹਨਾਂ ਨੇ ਬਦਲੇ ਆ, ਤਾਂ ਇਹਨਾਂ ਨੂੰ ਅੱਡੋ ਅੱਡ ਰਾਜਾਂ 'ਚ ਘੱਲਿਆ ਹੋਇਆ। ਰੂਪਾਨੀ ਸਾਹਿਬ ਪੰਜਾਬ ਦੇਖਦੇ ਆ ਜੀ। ਰੂਪਾਨੀ ਸਾਹਿਬ ਤਾਂ ਬੜੇ ਕੌਨਫੀਡੈਂਸ ਨਾਲ ਗੱਲ ਕਰ ਰਹੇ ਸੀਗੇ ਕਿ ਅਕਾਲੀਆਂ ਦੀ ਵੋਟ ਕਿੱਧਰ ਜਾਣੀ ਆ ਵੀਰੇ, ਆ ਤੁਹਾਡੇ ਭਰਾਵਾਂ ਤੋਂ ਬਗੈਰ ਜਾਏਗੀ ਕਿੱਧਰ ਹੈ ਜੀ, ਇੱਧਰ ਹੀ ਆਏਗੀ, ਔਰ ਕਹਾਂ ਜਾਓਗੇ ਬਈ। ਐਡਾ ਕੌਨਫੀਡੈਂਸ ਤਾਂ ਮੇਰੇ ਖਿਆਲ ਦੇ ਨਾਲ ਫੁੱਟਬਾਲ ਵਾਲੇ ਰੋਨਾਲਡੋ ਨੂੰ ਨਹੀਂ ਹੁੰਦਾ ਗੇਂਦ ਰੇਡ ਦੇ ਸਮੇਂ ਜਿੰਨਾ ਰੂਪਾਨੀ ਨੂੰ ਆ। ਉਹ ਕਹਿੰਦੇ ਵੋਟ ਜਾਏਗੀ ਕਿੱਧਰ ਜੀ, ਇੱਧਰ ਹੀ ਆਏਗੀ। ਤਾਂ ਹੁਣ ਕੀ ਪਤਾ ਉੱਥੇ ਕੋਈ ਸੁਨੇਹਾ ਸੁਨੇਹਾ ਲੱਗ ਗਿਆ ਹੋਵੇ, ਪਹਿਲਾਂ ਤਾਂ ਲਗਭਗ ਸਾਫ ਹੀ ਆ ਜੀ, ਤੇ ਹੋ ਸਕਦਾ ਬਈ ਦੂਜੀਆਂ ਥਾਵਾਂ ਤੇ ਵੀ ਕੁਛ ਇਹਨਾਂ ਦਾ ਬਣ ਗਿਆ ਹੋਵੇ ਜੀ ਜੀ ਜੀ। ਪਰ ਇੰਟਰਸਟਿੰਗ ਹੈ ਨਾ, ਦੇਖੋ ਅਕਾਲੀ ਦਲ ਨੇ ਜੋ ਫੈਸਲਾ ਲਿਆ ਸਰ, ਉਹਦੇ ਤੇ ਕੱਲ ਦਾ ਬੁੱਧੀਜੀਵੀਆਂ ਦਾ ਵੀ ਭੇੜ ਦੇਖ ਰਿਹਾ ਮੈਂ, ਕਿਉਂਕਿ ਬਹੁਤ ਸਿਆਣੇ ਬੰਦਿਆਂ ਨੂੰ ਆਪਾਂ ਸੁਣਦੇ ਕਰਦੇ ਹਾਂ ਅਸੀਂ, ਤੇ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਆ ਜੀ। ਕੋਈ ਪ੍ਰੋਫੈਸਰ ਹੈ, ਕੋਈ ਰਾਜਨੀਤੀ ਦਾ ਮਾਹਰ ਹੈ ਸਾਹਿਬ, ਤਾਂ ਉਹਨਾਂ ਲੋਕਾਂ ਦੇ ਵਿੱਚ ਵੀ ਮੈਂ ਦੇਖ ਰਿਹਾ ਸੀਗਾ ਕਿ ਇੱਕ ਭੇੜ ਹੈ। ਕੋਈ ਕਹਿ ਰਿਹਾ ਹੈ ਕਿ ਇਹ ਅਕਾਲੀਆਂ ਨੇ ਠੀਕ ਕੀਤਾ, ਇਹਨਾਂ ਬਿਲਕੁਲ ਮਾਝੇ ਜਾਣਾ ਸੀ, ਸੁਧਾਰਵਾਦੀਆਂ ਨੇ ਤੇ ਬਿਲਕੁਲ ਚੋਪੜ ਦੇਣਾ ਸੀ ਇਹਨਾਂ ਨੂੰ, ਬਿਲਕੁਲ ਜਮਾ ਫਿਰ ਔਖਾ ਹੋ ਜਾਂਦਾ, ਉੱਠਣਾ ਫਿਰ ਉਦੋਂ ਵੀ ਔਖਾ ਹੋ ਜਾਂਦਾ। ਕੋਈ ਕਹਿ ਰਿਹਾ ਕਿ ਨਹੀਂ, ਇੱਥੇ ਤੇ ਕਾਮਰੇਡ ਵੀ ਵਿਚਾਰੇ ਕਈ ਵਾਰ 150-150 ਵੋਟ ਲਿਜਾਂਦੇ ਹਲਕੇ ਚੋਂ ਜੀ, ਉਹ ਵੀ ਅੜੇ ਆਉਂਦੇ ਆ, ਲਾਲ ਝੰਡਾ ਰੱਖ ਕੇ ਕਹਿੰਦੇ ਕਿ ਹਰਾਂਗੇ ਸਾਥੀ ਲੜਾਂਗੇ ਸਾਥੀ ਜੀ, ਵੀ ਯਾਨੀ ਆਪਦਾ ਕੈਡਰ ਛੱਡਾਂਗੇ ਨਹੀਂ, ਪਰ ਹਾਂਜੀ ਮੈਦਾਨ ਖਾਲੀ ਨਹੀਂ ਜੀ। ਕਹਿੰਦੇ ਵੀ ਮੈਦਾਨ ਖਾਲੀ ਛੱਡਣ ਦਾ ਮਤਲਬ ਕਿ ਤੁਸੀਂ ਬਈ ਇਹ ਸਾਰਾ ਕੁਛ ਜਿਹੜਾ ਹੈ ਨਾ ਇਸ ਤਰ੍ਹਾਂ ਕਰਕੇ ਆਪਣੇ ਕੈਡਰ ਨੂੰ ਹੱਥੋਂ ਖਿਸਕਾ ਰਹੇ। ਇਹ ਗੱਲ ਮੈਂ ਵੀ ਕੱਲ ਤੁਹਾਡੇ ਤੋਂ ਪੁੱਛਿਆ, ਇਸ ਵਾਰ ਮੈਨੂੰ ਵੀ ਇਦਾਂ ਲੱਗਿਆ ਸੀ ਕਿ ਪਿੱਛੇ ਹਟਾਉਣ ਦਾ ਮਤਲਬ ਕਿਤੇ ਇਹ ਤਾਂ ਨਹੀਂ ਵੀ ਲੋਕ ਭੁੱਲੀ ਜਾਣਗੇ, ਇੱਕ ਰਾਏ ਇਹ ਵੀ ਆ ਕਿ ਧਾਰਮਿਕ ਤੌਰ 'ਤੇ ਤਾਂ ਠੀਕ ਫੈਸਲਾ ਹੋ ਸਕਦਾ ਹੈ। ਅਕਾਲੀਆਂ ਨੇ ਕਿਹਾ ਕਿ ਚਲੋ ਜਦੋਂ ਤੱਕ ਫੈਸਲਾ ਨਹੀਂ ਆਏਗਾ ਤੇ ਉਦੋਂ ਤੱਕ ਅਸੀਂ ਇਲੈਕਸ਼ਨ ਨਹੀਂ ਲੜਾਂਗੇ ਜੀ, ਪਰ ਸਿਆਸੀ ਤੌਰ 'ਤੇ ਤਾਂ ਇਸ ਫੈਸਲੇ ਨੂੰ ਠੀਕ ਨਹੀਂ ਕਿਹਾ ਜਾ ਸਕਦਾ। ਮਤਲਬ ਕਿ ਅਕਾਲੀਆਂ ਵਾਸਤੇ ਵੀ ਸਵਾਲ ਖੜ੍ਹੇ ਹੋ ਗਏ ਆ, ਕਿਉਂਕਿ ਕੈਡਰ ਜਦੋਂ ਇੱਕ ਵਾਰੀ ਹੱਥੋਂ ਛੁੱਟ ਜਾਂਦਾ ਹੈ ਨਾ ਸਾਹਿਬ ਜੀ, ਅਕਾਲੀਆਂ ਹੱਥੋਂ ਕੈਡਰ ਛੁੱਟਿਆ ਬੇਅਦਬੀ ਮਾਮਲਿਆਂ ਤੋਂ ਬਾਅਦ, ਤੇ ਹੱਥ ਆਇਆ ਕਦੋਂ? ਆਇਆ ਕਦੋਂ? ਘਟਦਾ ਹੀ ਗਿਆ, ਕਿਰਦਾ ਹੀ ਗਿਆ, ਘਟਦਾ ਗਿਆ, ਕਿਰਦਾ ਗਿਆ। ਸੋ ਇਸ ਕਰਕੇ ਅਕਾਲੀਆਂ ਨੇ ਜਿਹੜਾ ਇਹ ਫੈਸਲਾ ਲਿਆ ਹੈ, ਤੇ ਮੈਂ ਤੁਹਾਨੂੰ ਪਰਸੋਂ ਚੌਥ ਵਾਲਾ ਮਜੀਠੀਆ ਸਾਹਿਬ ਦਾ ਬਿਆਨ ਕੋਟ ਕੀਤਾ ਸੀਗਾ, ਤੁਸੀਂ ਦੇਖੋ ਕਿ ਕੱਲ ਫਿਰ ਬਿਆਨ ਦਿੱਤਾ। ਬਿਲਕੁਲ, ਵਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਚੋਣ ਲੜਨੀ ਚਾਹੀਦੀ ਸੀ ਸਾਨੂੰ, ਬਿਲਕੁਲ ਇਹ ਤੋਂ ਸਾਫ ਹੈ। ਮੈਂ ਜੋ ਗੱਲ ਤੁਹਾਨੂੰ ਕੱਲ ਕਹੀ ਸੀ ਕਿ ਇੱਕ ਧਿਰ, ਹਾਂਜੀ ਇੱਕ ਧਿਰ ਲੜਨਾ ਚਾਹੁੰਦੀ ਹੈ, ਇੱਕ ਧਿਰ ਛੱਡਣਾ ਚਾਹੁੰਦੀ ਹੈ, ਇੱਕ ਧਿਰ ਨੇ ਤੇ ਕੈਂਡੀਡੇਟ ਵੀ ਦੇ ਦਿੱਤੇ ਨਿਸ਼ਾਨਦੇਹੀ ਕਰਕੇ ਕਿਆ ਲੜਾ ਸਕਦੇ ਹਾਂ, ਦੂਜੀ ਧਿਰ ਨੇ ਆਖਿਆ ਕਿ ਨਹੀਂ। ਉਹਨਾਂ ਨੇ ਆਖਿਆ ਕਿ ਅਕਾਲੀਆਂ ਦਾ ਆਪਣਾ ਇੱਕ ਸਟਾਈਲ ਵੀ ਹੈ ਨਾ ਕਿ ਲਓ ਜੀ ਸਾਰੇ ਦੇਖੀਏ ਇਲੈਕਸ਼ਨ ਛੱਡੀਏ, ਕਰੋ ਹੱਥ ਖੜੇ। ਉਹ ਹੱਥ ਖੜਿਆਂ ਵਾਲੀ ਤਸਵੀਰ ਮੈਂ ਵੇਖੀ ਅੱਜ, ਲੱਗੀ ਹੈ ਸ਼ਾਇਦ ਭਾਸਕਰ ਦੇ ਅਖਬਾਰ 'ਚ, ਅਤੇ ਉਹ ਉੱਥੇ ਹੱਥ ਖੜੇ, ਮੈਂ ਕਿਹਾ ਵਾਕਿਆ ਹੱਥ ਖੜੇ ਆ, ਅਤੇ ਐਡਿੰਗ 'ਚ ਵੀ ਕਹਿੰਦਾ ਹੋ ਗਿਆ ਹੱਥ ਖੜੇ। ਅਤੇ ਇਹ ਲੋਕ ਹੁਣ ਇਹ ਵੀ ਕਹਿ ਰਿਹਾ ਕਿ ਬਿਲਕੁਲ ਅਕਾਲੀ 'ਤੇ ਜੂਝਣ ਵਾਲੇ ਸੀ ਜੀ, ਅਕਾਲੀ 'ਤੇ ਲੜਨ ਵੇਲੇ ਵਾਲੇ ਸੀਗੇ, ਅਤੇ ਆਹ ਕੀ ਹੋ ਗਿਆ ਬਈ? ਕਿਤੇ ਸਾਡੇ ਪਿੰਡ ਵਾਲੇ ਸੈਕਟਰੀ ਵਾਲਾ ਕੰਮ ਤਾਂ ਨਹੀਂ ਹੋ ਗਿਆ? ਹੁਣ ਮੈਂ ਗੱਲ ਛੇੜ ਤਾਂ ਲਈ ਹੈ, ਕਹਿੰਦੇ ਕਿ ਉਹ ਕੋਈ ਮੀਟਿੰਗ ਹੁੰਦੀ ਅਤੇ ਉਹਨਾਂ ਨੇ ਸਾਰਿਆਂ ਨੂੰ ਬੁਲਾ ਲੈਣਾ ਭਾਈ ਮੀਟਿੰਗ ਕਰਨੀ, ਅਤੇ ਬਾਅਦ 'ਚ ਉਹਨਾਂ ਨੇ ਕਹਿਣਾ ਵੀ ਸਾਰਿਆਂ ਸਹਿਮਤੀ ਨਾਲ ਮੈਂ ਆਹ ਫੈਸਲਾ ਲੈਣਾ, ਸਾਰਿਆਂ ਨੂੰ ਠੀਕ ਹੈ, ਅਤੇ ਉਹਨਾਂ ਆਪ ਹੀ ਕਹਿਣਾ ਵੀ ਠੀਕ ਆ। ਕਈ ਵਾਰੀ ਐਂ ਵੀ ਹੋ ਜਾਂਦਾ ਕਿ ਉਹ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਬਿਨਾਂ ਸਹਿਮਤੀ ਵਾਲੇ ਸੀ, ਉਹਨਾਂ ਦੀ ਸਹਿਮਤੀ ਵੀ ਵਿੱਚ ਹੀ ਲਈ ਗਈ ਜੀ। ਸੁਖਵੀਰ ਜੀ ਇੱਧਰ ਕਹਿ ਰਹੇ ਨੇ ਕਿ ਜੇ ਕਿਸਾਨਾਂ ਦੇ ਮਾਮਲੇ 'ਤੇ ਕਹਿੰਦੇ ਫੈਸਲਾ ਕਰਦੇ ਬਾਈਕਆਊਟ ਦਾ, ਤਾਂ ਕਹਿੰਦੇ ਜ਼ਿਆਦਾ ਵਧੀਆ ਹੋਣਾ ਸੀਗਾ ਅਕਾਲੀ ਦਲ ਵਾਸਤੇ।
शायद थोड़ी जी सहमति किसानों की होर मिल जाती, सद्भावना उन्हों की मिल जाती है ना जी। जी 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 कहिंदे कि कैप्टन ने अज लाइव च कहा कि वह अकाली दल बादल नाल गठबंधन करन दे हक च ने। लो जी कैप्टन साहब दी गठबंधन अकाली दल दे नाल करन दे हक च है। ਅਤੇ ਗੱਠਜੋੜ ਫਿਰ ਤਕਰੀਬਨ ਹੋਇਆ ਹੀ ਪਿਆ ਹੁਣ ਗਿੱਦੜਬਾਈ 'ਚ ਤਾਂ ਇੱਕ ਐਲਾਨਿਆ ਨਾਂ ਸਹੀ ਆਉਣਾ ਐਲਾਨਿਆ ਹੈਗਾ ਜੀ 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 ਅਤੇ ਕੈਪਟਨ ਲਾਉਣ ਥੋੜ੍ਹਾ ਜਿਹਾ ਜ਼ੋਰ ਹੋ ਜਾਏਗਾ ਤਾਂ ਪੁਰਾਣੇ ਖਿਡਾਰੀ ਨੇ ਇਹਨਾਂ ਮਾਮਲਿਆਂ 'ਚ ਜੀ ਇਹ ਤਾਂ ਗੱਠਜੋੜ ਕਹਿ ਲਓ ਕਿ ਕਈ ਤਰ੍ਹਾਂ ਦਾ ਕਰ ਜਾਂਦੇ ਹੁੰਦੇ ਆ ਸੋ ਇਸ ਕਰਕੇ ਕਰਵਾ ਦੇਣ ਤਕੜੇ ਹੋ ਕੇ ਜੀ। ਜਾਖੜ ਸਾਹਿਬ ਵੀ ਮਹਿਤੀ ਆ ਬਿਲਕੁਲ ਇਹ ਵੀ ਆ ਗਏ ਆ ਅਤੇ ਕਸਰ ਕੀ ਰਹਿ ਗਈ ਆ ਫਿਰ ਤਗੜੇ ਹੋ ਕੇ ਮਾਰੋ ਹਾਲਾ ਜੀ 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 ਬਿਲਕੁਲ ਬਿਲਕੁਲ ਜੀ ਵੀ ਜੀ ਕਹਿ ਰਹੇ ਨੇ ਕਹਿੰਦੇ ਇਹਦਾ ਮਤਲਬ ਇਹ ਹੈ ਕਿ ਕੈਪਟਨ ਸਾਹਿਬ ਵੀ ਖਬਰਸਾਰ ਦੇਖਦੇ ਆ ਕਹਿੰਦੇ ਜੀ ਸ਼ੁਕਰੀਆ ਸੀ ਤੇ ਨਹੀਂ ਕਹਿੰਦੇ ਦੇਖਦੇ ਹੋਣਗੇ ਚਲੋ ਜੇ ਦੇਖਦੇ ਆ ਤੇ ਸ਼ੁਕਰੀਆ ਜੀ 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 ਉਹ ਸੌਰਵ ਜੀ ਤੁਸੀਂ ਦੇਖ ਲਿਆ ਸਰ ਕੰਬੋਜ ਸਾਹਿਬ ਦੇਖ ਲਿਆ ਤੁਹਾਡਾ ਮੈਂ ਮੇਲ ਵੀ ਦੇਖ ਲਊਂਗਾ ਜੀ ਕੱਲ੍ਹ ਬੋਲ ਦਿਆਂਗੇ ਕੱਲ੍ਹ ਸ਼ਨੀਵਾਰ ਬੋਲ ਦਿਆਂਗੇ ਜਾਂ ਨਹੀਂ ਤਾਂ ਸੋਮਵਾਰ ਬੋਲ ਦਿਆਂਗੇ ਸਰ ਇੰਨੇ ਕਮੈਂਟ ਨਾ ਕਰਿਓ ਕਰ ਬੜੀ ਨਿਗਾਹ ਤਿੱਖੀ ਆ ਕੀ ਹੋਇਆ ਥੋੜ੍ਹੇ ਜਿਹੇ ਡਿਮ ਹੋ ਗਏ ਹਾਂ ਪਰ ਕਹਿ ਲਓ ਕਿ ਨਿਗਾਹ ਜਿਹੜੀ ਆ ਨਾ ਸ਼ੁਰੂ ਤੋਂ ਬੜੀ ਤੇਜ਼ ਆ ਪੜ੍ਹ ਲਿਆ ਤੁਹਾਡਾ ਕਮੈਂਟ ਅਤੇ ਕੋਈ ਚੱਕਰ ਨਹੀਂ ਤਾਂ ਦੂਸਰਾ ਕਮੈਂਟ ਵੀ ਹੁਣੇ ਹੀ ਪੜ੍ਹ ਕੇ ਤੁਹਾਡੇ ਨਾਲ ਕੋਡ ਕੀਤਾ ਹੈਗਾ ਖੈਰ ਇਸ 'ਤੇ ਵੀ ਗੱਲ ਮਨੂ ਜੀ ਕਹਿ ਰਹੇ ਨੇ ਵਾਰ ਵਾਰ ਇਹਨਾਂ ਦਾ ਵੀ ਕਮੈਂਟ ਮੈਂ ਇਹਦੇ 'ਤੇ ਵੀ ਕਹਿ ਦੇਵਾਂ ਜੀ ਕਿ ਸਰ ਰਾਜੇ ਨੇ ਮਾਫ਼ੀ ਵਿਦ ਇਨ ਫਿਊ ਮਿੰਟਸ ਮੰਗ ਲਈ ਸੀਗੀ ਹੁਣ ਬੱਚੇ ਕੀ ਜਾਣ ਲੈਂਦੀ ਆ ਕਿਹਾ ਜੀ ਗਲਤ ਟਿੱਪਣੀ ਕੀਤੀ ਆ ਜੀ ਜੀ ਚਲੋ ਪਰ ਅੱਜ ਤੋਂ ਬਾਅਦ ਹੁਣ ਕੋਈ ਵੀ ਫੈਸਲਾ ਆ ਜਾਵੇ ਤੁਸੀਂ ਵੀ ਸਾਰੇ ਧਾਰ ਲਓ ਕਿ ਕਿੰਤੂ ਨਹੀਂ ਕਰੋਗੇ ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਦੇ ਮਾਮਲੇ 'ਚ ਹੋ ਗਿਆ ਫਿਰ ਬਿਲਕੁਲ ਸਰ ਮਤਲਬ ਕਿ ਮੈਂ ਤਾਂ ਦੇਖਦਾ ਹਾਂ ਕਿ ਜਿਸ ਤਰ੍ਹਾਂ ਦਾ ਹਿਸਾਬ ਕਿਤਾਬ ਹੁੰਦਾ ਜਿਨ੍ਹਾਂ ਲੋਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਛੋਟਾ ਨਾਮ ਮੈਂ ਸਤਿਕਾਰ ਦਿੰਦਾ ਸਾਹਿਬ ਉਹਨਾਂ ਦੀ ਤਾਲੀਮ ਬਹੁਤ ਹੈ ਉਹ ਬਹੁਤ ਕਹਿ ਲਓ ਕਿ ਠੀਕ ਹੈ ਸਵਾਲ ਵੀ ਆਪਦੀ ਜਗ੍ਹਾ ਜੀ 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 ਪਰ ਉਹਨਾਂ ਦੀ ਪੜ੍ਹਾਈ ਲਿਖਾਈ ਅਤੇ ਕੁਛ ਚੀਜ਼ਾਂ ਦਾ ਮੈਂ ਹਮੇਸ਼ਾ ਸਤਿਕਾਰ ਕਰਦਾ ਅਤੇ ਕਰਦਾ ਰਹਾਂਗਾ ਸਤਿਕਾਰਯੋਗ ਰਹਿਣਗੇ ਜੀ ਜੀ ਤਾਂ ਜਿਹਨਾਂ ਲੋਕਾਂ ਨੇ ਫੋਟੋ ਪਾ ਕੇ ਜਿੱਥੇ ਉਹ ਨਾਰੀਅਲ ਪੀ ਰਹੇ ਆ ਜਿਨ੍ਹਾਂ ਨੇ ਟ੍ਰੋਲ ਕੀਤਾ ਸੀਗਾ ਜਦੋਂ ਮਾਮਲਾ ਅਕਾਲੀਆਂ ਨਾਲ ਭਿੜ ਗਿਆ ਉਹੀ ਲੋਕ ਜ਼ਿੰਦਾਬਾਦ ਕਰ ਰਹੇ ਸੀ ਮੈਂ ਸਰ ਇੱਥੇ ਇਸ ਸੋਸ਼ਲ ਮੀਡੀਆ 'ਤੇ ਇੱਕ ਦਹਾਕੇ ਤੋਂ ਵੱਧਦਾ ਮੈਂ ਇੱਥੇ ਬਹੁਤ ਕੁਛ ਵੇਖਿਆ ਜੀ ਅਤੇ ਮੈਨੂੰ ਬਹੁਤ ਕੁਛ ਯਾਦ ਬਰੀਕੀ ਨਾਲ ਵੀ ਦੇਖਿਆ ਬਹੁਤ ਬਰੀਕੀ ਨਾਲ ਵੀ ਦੇਖਿਆ ਹੁਣ ਤਾਂ ਚਲੋ ਚਲਾਉਣਾ ਚਲਾਉਣਾ ਘੱਟ ਕਰਤਾ ਤੋ ਮੈਂ ਬਹੁਤ ਪੁਰਾਣਾ ਖਿਡਾਰੀ ਹਾਂ ਇਹਨਾਂ ਚੀਜ਼ਾਂ ਦਾ ਜੀ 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 ਮੈਂ ਜਾਣਦਾ ਇੱਥੇ ਕੀ ਚੱਲਦਾ ਅਤੇ ਲੋਕਾਂ ਦੀ ਜ਼ਹਿਨੀਅਤ 'ਚ ਕੀ ਚੱਲਦਾ ਕੀ ਚੱਲਦਾ ਬਿਲਕੁਲ ਅਤੇ ਕਿਵੇਂ ਬਣਾਉਟੀ ਪਰਸੈਪਸ਼ਨਸ ਨੈਰੇਟਿਵ ਸਭ ਕੁਛ ਕਿਵੇਂ ਘੜਿਆ ਜਾਂਦਾ ਮੈਨੂੰ ਉਹ ਵੀ ਸਭ ਪਤਾ ਕਿ ਉਹ ਫੈਕਟਰੀਆਂ ਕਿੱਥੇ ਕਿੱਥੇ ਨੇ ਬਿਲਕੁਲ ਜੀ ਕਿਸੇ ਗੱਲ ਦਾ ਕੀ ਮਤਲਬ ਕੱਢ ਕੇ ਕਿਵੇਂ ਪੇਸ਼ ਕਰਨਾ ਹੁੰਦਾ ਹੈ ਨਾ ਇਹ ਚੀਜ਼ਾਂ ਵੀ ਆਪਾਂ ਹੌਲੀ ਹੌਲੀ ਦੇਖਦੇ ਅਸੀਂ ਸਾਡੇ ਵਾਸਤੇ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਉਦਣ ਵੀ ਸਤਿਕਾਰਤ ਸੀਗੇ ਠੀਕ ਹੈ ਜੀ ਅੱਜ ਵੀ ਸਤਿਕਾਰਤ ਹੈ ਠੀਕ ਹੈ ਸਰ ਕਿਉਂਕਿ ਅਸੀਂ ਠੀਕ ਹੈ ਸਵਾਲ ਸਾਡਾ ਪੇਸ਼ਾ ਹੈ ਜੀ ਬਿਲਕੁਲ ਉਹਨਾਂ ਦੀ ਹਾਂਜੀ ਗੁਪਤ ਮੀਟਿੰਗ ਜਿਹੜੀ ਹੈ ਉਹ ਸਾਡਾ ਸਵਾਲ ਹੈ ਜੀ ਜੀ ਰਹੇਗਾ ਤਾਂ ਪਰ ਗੱਲ ਇਹ ਹੈ ਕਿ ਅਸੀਂ ਇਹ ਨਹੀਂ ਕਿ ਇੱਕ ਦਿਨ ਟ੍ਰੋਲ ਕਰ ਜਾਈਏ ਦੂਜੇ ਦਿਨ ਸਾਡੇ ਹਿਸਾਬ ਕਿਤਾਬ ਨਾਲ ਕੋਈ ਫੈਸਲਾ ਕਰਦੇ ਅਸੀਂ ਜ਼ਿੰਦਾਬਾਦ ਕਰ ਦਈਏ ਜੀ ਬਿਲਕੁਲ ਸੰਤੁਲਿਤ ਜਿਹੜੀ ਹੈ ਗੱਲਬਾਤ ਹੁੰਦੀ ਹੈ ਬਿਲਕੁਲ ਜੀ ਅੰਮ੍ਰਿਤਪਾਲ ਜੀ ਇੱਕ ਗੱਲ ਹੋਰ ਕਹਿ ਰਹੇ ਨੇ ਕਹਿੰਦੇ ਕਿ ਬੀਬੀ ਹਰਸਿਮਰਤ ਕੌਰ ਬਾਦਲ ਕਹਿ ਰਿਹਾ ਕਿ ਗਿੱਦੜਵਾਹ ਦੇ ਵਿੱਚ ਬਾਦਲ ਪਰਿਵਾਰ ਹੀ ਜਿੱਤੂ ਕਹਿੰਦੇ ਇਹਦਾ ਕੀ ਮਤਲਬ ਹੈ ਬਾਦਲ ਇੱਕ ਹੈ ਤੇ ਬਾਦਲ ਪਰਿਵਾਰ ਹੀ ਜਿੱਤੂਗਾ ਪਰਿਵਾਰ ਦਾ ਮਤਲਬ ਤੁਸੀਂ ਸਮਝ ਲਓ ਬਾਦਲ ਤੇ ਬਾਦਲ ਇੱਕ ਹੀ ਉਮੀਦਵਾਰ ਹੈ ਤੇ ਕੌਣ ਜਿੱਤੇਗਾ ਫਿਰ ਤੁਹਾਨੂੰ ਹੁਣ ਦੱਸਤਾ ਦਿੱਤਾ ਮੈਂ ਤੇ ਕਈ ਦਿਨ ਦਾ ਕਹਿੰਦਾ ਸੀ ਬਾਦਲ ਇੱਕ ਹੀ ਲੜੇਗਾ ਜਿੱਤੇਗਾ ਕਿ ਹਰੇਗਾ ਮੈਨੂੰ ਪਤਾ ਨਹੀਂ ਹੈ ਤੇ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਜਦੋਂ ਕਾਗਜ਼ ਭਰ ਕੇ ਆਏ ਨੇ ਮਨਪ੍ਰੀਤ ਬਾਦਲ ਜੈਜੀਤ ਜੌਹਲ ਮੈਨੂੰ ਨਜ਼ਰ ਨਹੀਂ ਆਏ ਕਿਤੇ ਜੀ ਜੈਜੀਤ ਜੌਹਲ ਤੇ ਪਰਛਾਵਾਂ ਨੇ ਆਪਦੇ ਭਾਈਏ ਦਾ ਬਿਲਕੁਲ ਬਿਲਕੁਲ ਆਪਦੇ ਜੀਜੇ ਦਾ ਉਹ ਨਜ਼ਰ ਨਹੀਂ ਆਏ ਉਹ ਕਿੱਥੇ ਨੇ ਬਾਹਰ ਨੇ ਮੈਨੂੰ ਪਤਾ ਨਹੀਂ ਲੱਗਿਆ ਬਾਹਰ ਨੇ ਗੱਲਬਾਤ ਚ ਬਾਹਰ ਨੇ ਹਨਾ ਹਾਂਜੀ ਚਲੋ ਲੱਗ ਜਾਏਗਾ ਪਤਾ ਪਰ ਗੱਲ ਇਹ ਆ ਕਿ ਠੀਕ ਹੈ ਬੀਬਾ ਜੀ ਦੀ ਗੱਲ ਜਿੱਤੇ ਹੋਣਗੇ ਕਿ ਹਰਨਗੇ ਪਤਾ ਨਹੀਂ ਪਰ ਕੈਂਡੀਡੇਟ ਬਾਦਲ ਪਰਿਵਾਰ ਦਾ ਹੈਗਾ ਹੀ ਆ ਬਿਲਕੁਲ ਬਾਅਦ 'ਚ ਉਹਨਾਂ ਨੇ ਕਹੀ ਜਾਣਾ ਕਿ ਸਾਡਾ ਹੀ ਹੈ ਭਾਈ ਹਨਾ ਸਾਡਾ ਇਹ ਆ ਕਿ ਦੇਖੋ ਹੁਣ ਮੈਂ ਤੁਹਾਨੂੰ ਇੱਕ ਰਾਜ ਦੀ ਗੱਲ ਦੱਸਾਂ ਜੀ ਹੌਲੀ ਕੁ ਦੱਸ ਦਿਓ ਕਿਸੇ ਨੂੰ ਪਤਾ ਨਾ ਲੱਗੇ ਕਿਸੇ ਹੈ ਨਾ ਕਿਸੇ ਹੋਰ ਨੂੰ ਨਾ ਦੱਸੀ ਇੱਕ ਗੀਤ ਵੀ ਸੀਗਾ ਕਿਸੇ ਹੋਰ ਨੂੰ ਨਾ ਦੱਸੀ ਗੱਲ ਇਹ ਆ ਕਿ ਸੁਨੇਹਾ 'ਚ ਸੁਨੇਹਾ ਇਹ ਵੀ ਹੁੰਦਾ ਕਿ ਕੋਈ ਨਾ ਇਹ ਆਪਣਾ ਹੀ ਆ ਲੌਟ ਕੇ ਆ ਜਾਏਗਾ ਆਪਾਂ ਕਹਾਂਗੇ ਆ ਲੌਟ ਚੱਲੇ ਬਸ ਬਿਲਕੁਲ ਠੀਕ ਹੈ ਬਿਲਕੁਲ ਬਿਲਕੁਲ ਬਿਲਕੁਲ